ਪੰਜਾਬੀ ਗੀਤਕਾਰ ਗਾਇਕ ਐਕਟਰ ਅਤੇ ਪ੍ਰੋਡਿਊਸਰ ਬੱਬੂ ਮਾਨ ਜਿਨ੍ਹਾਂ ਨੂੰ ਕਿ ਦਿਲ ਛੋਣ ਵਾਲੇ ਗਾਣਿਆਂ ਦੇ ਨਾਲ ਨਾਲ ਦਰਿਆਦਿਲੀ ਲਈ ਵੀ ਜਾਣਿਆ ਜਾਂਦਾ ਹੈ ਇਸ ਵਾਰ ਉਹਨਾਂ ਦੀ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਉਹਨੇ ਤਾਂ ਸਭ ਦਾ ਬੱਬੂ ਮਾਨ ਦੇ ਨਾਲ ਰੂਹ ਦਾ ਰਿਸ਼ਤਾ ਹੀ ਜਿਵੇਂ ਕਾਇਮ ਕਰ ਦਿੱਤਾ ਹੋਵੇ ਜਦੋਂ ਲਾਈਵ ਸ਼ੋਅ ਦੇ ਦੌਰਾਨ ਬੱਬੂ ਮਾਨ ਦੇ ਫੈਨ ਨੇ ਉਹਨਾਂ ਨੂੰ ਪੈਸੇ ਦੇਣੇ ਚਾਹੇ ਤਾਂ ਬੱਬੂ ਮਾਨ ਨੇ ਕਿਹਾ ਕਿ ਇਹਨਾਂ ਪੈਸਿਆਂ ਦੇ ਨਾਲ ਕਿਸੇ ਗਰੀਬ ਨੂੰ ਰੋਟੀ ਖਵਾ ਦੇਵੀਂ ਤੁਸੀਂ ਵੀ ਦੇਖੋ ਜ਼ਰਾ ਬਸ ਸੁਣੋ ਇਹ ਲੈ ਜਾ ਮੇਰਾ ਵੀਰ ਕਿਸੇ ਨੂੰ ਰੋਟੀ ਖਵਾ ਦੀ ਆ ਜਸ ਪਿਕੜਾ ਕਿਸੇ ਨੂੰ ਰੋਟੀ ਖਵਾ ਦੀ ਗਰੀਬ ਨੂੰ ਆ ਜਾ ਜੇ ਫਿਰ ਮੇਰੇ ਮਨ ਦਾ ਤਾਂ ਚੱਕ ਆ ਜਾ ਪੈਸੇ ਟਿਕਟਾਂ ਲੈ ਲਈਆਂ ਤੁਸੀਂ ਹੋਰ ਕਿੰਨੇ ਕੁ ਦੇਣੇ ਗਾਉਣ ਵਾਲੇ ਤਾਂ ਵਿਹਲੇ ਆ ਇਹ ਤਾਂ ਗੱਲਾਂ ਹੀ ਆ 50 ਰੁਪਏ ਦਿੱਤੇ ਫਲਾਣੇ ਨੇ $100 ਸਰਦਾਰ ਜੀ ਨੇ ਇਹ ਤੁਹਾਨੂੰ ਪੰਪ ਦੇਣ ਲਈ ਹੁੰਦਾ ਸਾਰਾ ਕੁਛ ਤੁਸੀਂ ਟਿਕਟਾਂ ਲੈ ਲਈਆਂ ਬਸ ਇਹ ਤੁਹਾਡੀ ਬਹੁਤ ਮਿਹਰਬਾਨੀ ਚੱਕ ਲੈ ਕਿਸੇ ਨੂੰ ਰੋਟੀ ਖਵਾਉਣੀ ਆ ਕਿਸੇ ਹੋਮਲੈਸ ਨੂੰ ਦੇ ਦੇ ਚੱਕ ਜਸ ਪਿਕੜਾ ਆ ਜਾ ਉਹ ਚੱਕ ਲੈ ਫਿਰ ਮੈਂ ਛੱਡੂ ਬੰਦ ਤੇ ਆ ਜਾ ਚੱਕ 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 ਸ਼ਾਬਾਸ਼ ਹਾਂ ਗਾੜੀ ਮਾਰ ਲਓ ਜੋਰ ਨਾਲ ਜੀ ਉਹਨਾਂ ਉਹ ਨਹੀਂ ਨਹੀਂ ਚਾਹੀਦੀ ਮੇਰਾ ਵੀ ਬਾਪ ਜਦ ਮੈਂ ਕਹਿੰਦਾ ਕਿਸੇ ਨੂੰ ਰੋਟੀ ਖਵਾ ਦੇ ਮੇਰੇ ਤੌਰ ਤੇ ਖਵਾ ਦੇ ਚੱਕ ਸਾਰੇ ਸਮਾਨ ਲਿਆ ਮੈਂ ਬਸ ਤੂੰ ਬਹਿ ਜਾ ਬਹਿ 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 ਪੈਸੇ ਤੁਸੀਂ ਦੇ ਦਿਓ ਪੈਸੇ ਵੀ ਦੇਣੇ ਬਸ ਸੁਣੋ ਇਹ ਲੈ ਜਾ ਮੇਰਾ ਵੀਰ ਕਿਸੇ ਨੂੰ ਰੋਟੀ ਖਵਾ ਦੀ ਆ ਜਸ ਪਿਕੜਾ ਕਿਸੇ ਨੂੰ ਰੋਟੀ ਖਵਾ ਦੀ ਗਰੀਬ ਨੂੰ ਆ ਜਾ ਜੇ ਫਿਰ ਮੇਰੇ ਮਨ ਦਾ ਤਾਂ ਚੱਕ ਆ ਜਾ ਆ ਜਾ ਪੈਸੇ ਟਿਕਟਾਂ ਲੈ ਲਈਆਂ ਤੁਸੀਂ ਹੋਰ ਕਿੰਨੇ ਕੁ ਦੇਣੇ ਗਾਉਣ ਵਾਲੇ ਤਾਂ ਵਿਹਲੇ ਆ ਇਹ ਤਾਂ ਗੱਲਾਂ ਹੀ ਆ 50 ਰੁਪਏ ਦਿੱਤੇ ਫਲਾਣੇ ਨੇ $100 ਸਰਦਾਰ ਜੀ ਨੇ ਇਹ ਤੁਹਾਨੂੰ ਪੰਪ ਦੇਣ ਲਈ ਹੁੰਦਾ ਸਾਰਾ ਕੁਛ ਤੁਸੀਂ ਟਿਕਟਾਂ ਲੈ ਲਈਆਂ ਬਸ ਇਹ ਤੁਹਾਡੀ ਬਹੁਤ ਮਿਹਰਬਾਨੀ ਚੱਕ ਲੈ ਕਿਸੇ ਨੂੰ ਰੋਟੀ ਖਵਾਉਣੀ ਆ ਕਿਸੇ ਹੋਮਲੈਸ ਨੂੰ ਦੇ ਦੇ ਚੱਕ ਚੱਕ ਜਸ ਪਿਕੜਾ ਆ ਜਾ ਉਹ ਚੱਕ ਲੈ ਫਿਰ ਮੈਂ ਛੱਡੂ ਬੰਦ ਤੇ ਆ ਜਾ ਚੱਕ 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 ਸ਼ਾਬਾਸ਼ ਹਾਂ ਗਾੜੀ ਮਾਰ ਲਓ ਜੋਰ ਨਾਲ ਜੀ ਉਹਨਾਂ ਉਹ ਨਹੀਂ ਨਹੀਂ ਚਾਹੀਦੀ ਮੇਰਾ ਵੀ ਬਾਪ ਜਦ ਮੈਂ ਕਹਿੰਦਾ ਕਿਸੇ ਨੂੰ ਰੋਟੀ ਖਵਾ ਦੇ ਮੇਰੇ ਤੌਰ ਤੇ ਖਵਾ ਦੇ ਚੱਕ ਸਾਰੇ ਸਮਾਨ ਲਿਆ ਮੈਂ ਬਸ ਤੂੰ ਬਹਿ ਜਾ ਤਾਂ ਦੇਖਿਆ ਤੁਸੀਂ ਕਿਵੇਂ ਦਿਲ ਦੇ ਵਿੱਚ ਚਾਹ ਲਈ ਫੈਨ ਬਾਰ ਬਾਰ ਬੱਬੂ ਮਾਨ ਨੂੰ ਪੈਸੇ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ ਅਸਲ ਵਿੱਚ ਉਸ ਫੈਨ ਦਾ ਪਿਆਰ ਜ਼ਾਹਿਰ ਕਰਨ ਦਾ ਇਹ ਤਰੀਕਾ ਸੀ ਪਰ ਬੱਬੂ ਮਾਨ ਨੇ ਉਸ ਨੂੰ ਪੈਸੇ ਵਾਪਸ ਕਰਦੇ ਹੋਏ ਚੰਗੀ ਨਸੀਹਤ ਦਿੱਤੀ ਹੈ ਬਿਊਰੋ ਰਿਪੋਰਟ ਚੈਨਲ ਪੰਜਾਬ ਹਰ ਲੇਟੈਸਟ ਖਬਰ ਨੂੰ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਪੰਜਾਬ ਨੂੰ ਕਰੋ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਲਈ ਦਬਾਓ ਬੈਲ ਦਾ ਬਟਨ